गुड मॉर्निंग ते गुड प्यार सारे जो ठीक है। अज है 9 जून कन्ने अज मेरा वीडियो होना है, सारे दिखना जरूर है। मैं बाहर घूमने का ही अज ठीक है, तो हूँ मार्केट जाए हूँ फिर मिलता थोड़े ने। फिर से मेरी नई फ्रेंड मिलना आई है, न्यू फ्रेंड डोली ठीक है। ये इतनी रही कल्ले ठीक है, ये दो कुत्ता भी हैं, स्कूल भी जाती है। अज है छुट्टी है, अज इन्हें इतनी रहना है तो मिली तो हाँ डेली मिलांगा यार कन्नै। माय न्यू फ्रेंड डोली कन्नै माय न्यू फ्रेंड छोटी जी बच्ची है। तो दोस्तों रोटी खा ली है मैं, 1:30 बजी है। कन्नै गर्मियाँ जोड़ा हाल है, धुप्पा लफाड़े पोहे पटाके पोहे ठीक है, बाहर तो जा नहीं सकते। तो इतनी गर्मी है बाहर कि तुम अगर बाहर जाएंगे तो जो शकल है पुठे तोए लेखा हो जानी है। अब घर के बाहर मत निकलते, कई बड़ी लुक लुक लगी होंगी कि हाँ हूँ इतों घूमना जाना उतू घूमना जाना है, तो ये मत करते। घर आने वापस हटी के पछाणना नहीं है भी कौन है, है कि तुहाड़ा मूँह जोड़ा है पुठे तोए लेखा हो जाना है। तो बाहर मत घूमा, घरा रहा कन्नै ठंडा ठुंडा पानी पिया कन्नै लोगों पिया, ये कम करा ठीक है। तो मिलते हैं थोड़ी देर बाद ठीक है, हूँ कम कुम कर लिए थोड़ा रोटी रोटी खाने के बाद। तो मित्रों नोई नोई कम हो थोड़ा फ्रैश, गर्मियों का पूरे भम्बल कट्टे ठीक है, तो दिखा पसीना पी गया तीनों आया है ना। चलो क्या है, ये गर्मी भी चली जानी ठीक है, कान भी लाल हो कुछ नहीं बोलना है। इस टाइम पसीने लथपथ लथपथ अग्निपथ हो रहा है, तुम गला दे भाई कुछ तू गला नहीं है, तो मिल देना फिर थोड़ा टाइम लगेगा फिर दोबारा। गुड मॉर्निंग गुड प्यार दोस्तों, आज बलोदा नहीं है ठीक है, राती मोटी खतरनाक गर्मी पी हुई बुरी हालत हो रही है। तो हूँ जरा उठी पिया मैं, थोड़ा 2 नंबर जाएगा आई है, थोड़ा हल्के हो गया आइए, तो हूँ जरा थोड़ा घूमी लेंगे बाहर। कहीं इस टाइम मतलब 5:30 ना हो कहना गर्मी पी खलारे बाद ही है बुरी, तो चलो फिर मिलते ना बाद च। तालू तक तो हाँ सही रहा गलाई भी कि सकते ठीक है। ओके ओके बाय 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 टेक। मैं सोचा था कि मुझे इस गर्मी च कूलर की जरूरत नहीं पौगी, पर जे तो गर्मी बहुत ही तो मुझे कूलर धोना पौना होना, तो कूलर धो लेंदे ना, ये लांदे नहीं हो ये पांदे ना ठंड। दोस्तों कूलर धोने के बाद देख लिया पसीने किन्ने पे, सवेरे हल्दी 5:45 बजे होना हाल थोड़ी खराब है, तो बाहर मत निकलिया घर घर से ठीक है। मैंने कूलर में धोई लिया, मैं दसदा तुम कुछ रखे ठीक है। रोटी बनाने के बाद ये हाल हों इतू, तो पसीना बड़ा पी है, तो रोटी बनी है हूँ, तो नोए धोई लेंदे फिर खाते न रोटी। दोस्तों मैं सवेरा उठा, मैं कूलर कालर धोता ठीक है, कन्नै कूलर धोने का मुझे अंदर बड़ी खुश हुई कि मैं कूलर ठंडी हवा लेंगा, पर बाद कूलर चलिया नहीं, पता नहीं क्या दिक्कत ही ये, तो हूँ मैं ये कूलर दिखी लेंदा है ठीक है, क्या प्रॉब्लम है, क्योंकि गर्मी इन्नी तो बुरा हो जाना पक्खे ने कुछ नहीं होता है। तो मैं चला मैं फिर दिखता कूलर भी क्या प्रॉब्लम है क्या दिक्कत है, तो उसके बाद फिर मिलते हैं, अगर प्रॉब्लम सॉल्व हो जाएगी तो बड़ा सही है, नहीं होगी तो फटे छितरे लेखा मूँह हो जाना फिर, क्योंकि तुम जो पता कि गर्मी किसी हिसाब से बहुत ही है। तो चलते फिर कूलर दिखते हैं बनाते नहीं हो कुछ है प्रॉब्लम, तो मित्रों साह चढ़ी गया कूलर ठीक ठीक करते करते ठीक है, ज़्यादा कोई दिक्कत नहीं है बिच ठीक है, थोड़ा कैपेसिटर जोड़ा है सैड मतलब काफ़ी टाइम तो चले नहीं है, तो वो थोड़ा चार्ज नहीं होता ढंगे ने, त
ਤਾਂ ਹੁਣ ਚਲੇ ਪਾਉਣਾ ਇੰਨੀ ਜਿਹੜਾ ਧੱਕਾ ਸਟਾਰਟ ਚਲਾ ਪਰ ਨਹੀਂ ਚਲੇ ਪਾਉਣਾ ਹੁਣ ਕੰਟੀਨਿਊਸ ਚੱਲ ਕੇ ਦੋ ਤਿੰਨ ਘੰਟੇ ਉਸ ਤੋਂ ਬਾਅਦ ਨਹੀਂ ਚਲੇ ਪਾਉਣਾ ਹੁਣ ਇਹਦੇ 'ਚ ਪਾਣੀ ਪੂਣੀ ਪਾਉਂਦੇ ਨੇ ਠੰਡਾ ਦੇ ਆ ਗਏ ਫਿਰ ਲਾਉਂਦੇ ਨਹੀਂ ਉਹ ਫਰਾਟਾ ਬਿਲਕੁਲ। ਤਾਂ ਮਿੱਤਰੋ ਸ਼ਾਮੀ ਦੇ ਵੱਜੀ ਨੇ ਲਗਭਗ 5:30 ਕਹਿੰਦਾ ਮੈਨੂੰ ਇੱਕ ਹੋਈ ਹੈ ਤਿਆਰ ਤਿਆਰ ਕੇ ਆਉਣਾ ਕਿਤੇ ਮੇਲੇ ਤੋਂ ਜਾਣਾ ਨਹੀਂ ਹੈ ਤਾਂ ਨਹਾਈ ਲਿਆ ਬਸ ਮੈਂ ਦੱਸਣਾ ਕਿ ਕਈ ਲੋਕ ਸੋਚਦੇ ਹੋਣੇ ਕਿ ਮੈਨੂੰ ਆਉਂਦਾ ਹੀ ਨਹੀਂ ਹੈ ਤਾਂ ਦੱਸਣਾ ਪਾਉਂਦਾ ਲੋਕਾਂ ਨੂੰ ਕਿ ਹਾਂ ਵੀ ਨਹਾਉਂਦੇ ਹਨ ਤਾਂ ਮਿਲਦੇ ਨੇ ਫਿਰ ਥੋੜ੍ਹੀ ਦੇਰ ਬਾਅਦ। ਬਾਹਰ ਜਾਏਗਾ ਆਈ ਹੈ ਹੁਣ ਮਾਰਕੀਟ ਕੰਨੇ ਜਿਵੇਂ ਤੁਹਾਨੂੰ ਪਤਾ ਕਿ ਕੂਲਰ ਮੇਰਾ ਖਰਾਬ ਹੋਈ ਆ ਹਾਂ ਤਾਂ ਉਹਦਾ ਕਪੈਸਟਰ ਮੈਂ ਲਿਆਂਦਾ ਹੈ ਕੰਨੇ ਹੁਣ ਲਾਈ ਕੇ ਦਿਖਣਾ ਹੈ ਠੀਕ ਹੈ ਤਾਂ ਗੰਨਿਆ ਜੂਸ ਲਿਆਇਆ ਅੱਜ ਕੱਲ੍ਹ ਤੁਸੀਂ ਗੰਨਿਆ ਜੂਸ ਜ਼ਰੂਰ ਪੀਆ ਠੀਕ ਹੈ ਭਰੀ ਗਿਆ ਬੋਤਲ ਲਿਆ ਖਲਾਰੇ ਪਾਈ ਦਿਆ ਫਰਿੱਜੇ ਲਾਈਓ ਪੀਓ ਪੀਆ ਪਰ ਕੰਨੇ ਫਰਿੱਜੇ ਲਾਈ ਦਿੰਦੇ ਨਹੀਂ ਫਿਰ ਉਸ ਤੋਂ ਬਾਅਦ ਰੋਟੀ ਫੁਲਕੇ ਬਣਾਉਣੇ ਨੇ ਤਾਂ ਫਰਿੱਜ ਜੂਸ ਹੀ ਲਾਈ ਦਿੰਦੇ ਨੇ ਉਸ ਤੋਂ ਬਾਅਦ ਫਿਰ ਅੱਜ ਥੋੜ੍ਹਾ ਹੁਣ ਟਾਈਮ ਹੋਈ ਹੈ ਕਿ ਜੋਕ ਤਾਂ ਮਤਲਬ ਜ਼ਿੰਦਗੀ ਜੋਕ ਬਣੀ ਹੋ ਅੱਜ ਕੱਲ੍ਹ ਤਾਂ ਜੋਕ ਮੈਨੂੰ ਕੀ ਉਹ 'ਚ ਯਾਦ ਉਹਦਾ ਨਹੀਂ ਹੈ ਠੀਕ ਹੈ ਕਿ ਕਿਆ ਮੈਂ ਤੁਹਾਨੂੰ ਸੁਣਾ ਠੀਕ ਹੈ ਬਸ ਇਹ ਯਾਦ ਰੱਖਾਂ ਕਿ ਕੁਛ ਵੀ ਯਾਦ ਰੱਖਾਂ ਪਰ ਕੁਛ ਵੀ ਯਾਦ ਰੱਖਾਂ ਤਾਂ ਮਿੱਤਰੋ ਹੁਣ ਮੈਂ ਤੁਹਾਨੂੰ ਅੱਜ ਕੱਲ੍ਹ ਜੋਕ ਸੁਣਾਈਂਦਾ ਹੈ ਠੀਕ ਹੈ ਇੱਕ ਵਾਰੀ ਸੰਤਾ ਜਿਹੜਾ ਹੁੰਦਾ ਹੈ ਰੋਟੀ ਖਾਣਾ ਜਾਂਦਾ ਢਾਬੇ ਪਰ ਠੀਕ ਹੈ ਤਾਂ ਢਾਬੇ ਦਾ ਜਿਹੜਾ ਵੇਟਰ ਹੁੰਦਾ ਨਾ ਠੀਕ ਹੈ ਤਾਂ ਜੀ ਉਹ ਹੈ 10 ਰੁਪਏ ਟਿਪ ਦਿੰਦਾ ਟਿਪ ਮਤਲਬ ਪੈਸੇ ਦਿੰਦਾ ਕਿ ਚੱਲ ਤਾਂ ਮੇਰੀ ਸੇਵਾ ਕੀਤੀ ਤਾਂ ਮੈਂ ਦੇ ਦਿੰਦਾ ਹੈ ਤਾਂ ਜਿਹੜਾ ਵੇਟਰ ਹੁੰਦਾ ਠੀਕ ਹੈ ਸਾਹਿਬ ਬੋਲਦਾ ਇਹ 10 ਰੁਪਏ ਮੈਂ ਲੈਣੇ ਮੇਰੀ ਇਹ ਬੇਇੱਜ਼ਤੀ ਹੋਈ ਠੀਕ ਹੈ 10 ਰੁਪਏ ਮੈਂ ਲੈਂਦਾ ਹੈ ਮੈਨੂੰ ਬੇਇੱਜ਼ਤੀ ਕੀਤੀ ਤਾਂ ਮੇਰੀ ਇਹਦੇ ਬੋਲਿਓ ਨਹੀਂ ਤਾਂ ਸੰਤਾ ਬੋਲਦਾ ਫਰੀ ਬੋਲਦਾ ਨਹੀਂ 10 ਨਹੀਂ 20 ਦਿਆ ਤਾਂ ਸੰਤਾ ਬੋਲਦਾ ਮੈਂ ਦੇਣੇ ਤਾਂ ਅਸੀਂ ਪੁੱਛਦਾ ਕਹਿ ਬੋਲਿਆ ਮੈਂ ਦੁਬਾਰਾ ਤੇਰੀ ਬੇਇੱਜ਼ਤੀ ਨਹੀਂ ਕਰ ਸਕਦਾ। ਗੁੱਡ ਮੋਰਨਿੰਗ ਦੋਸਤੋ ਅੱਜ ਹੈ 11 ਜੂਨ ਕੰਨੇ ਅੱਜ ਦਾ ਦਿਨ ਹੈ ਬੜਾ ਠੀਕ ਹੈ ਠੰਡ ਪਈ ਗਈ ਹੈ ਰਾਤੀ ਵਰਖਾ ਹੋਈ ਖਲਾਰੇ ਪਈ ਹੈ ਨੇਰੀ ਚਲੀ ਤੂੜੀ ਤੂੜ ਹੋਈ ਸਾਰੀ ਜਗ੍ਹਾ ਤਾਂ ਦੇਖਦੇ ਨੇ ਹੁਣ ਅੱਜ ਦਾ ਦਿਨ ਕਦੇ ਰਹਿੰਦਾ ਹੈ ਉੱਠ ਪਿਆ ਮੈਂ ਠੀਕ ਹੈ ਤਾਂ ਦੇਖਦੇ ਨੇ ਕਿਆ ਕਰਨਾ ਹੈ ਮਿਲਦੇ ਨੇ ਵੱਧ 'ਚ। ਦੋਸਤੋ ਬਾਹਰ ਘੁੰਮਣ ਤੋਂ ਬਾਅਦ ਹੁਣ ਮੈਂ ਅੰਦਰ ਆਈਏ ਜਾ ਕੇ ਥੋੜ੍ਹਾ ਦੇ ਕੇ ਆਈ ਹਾਂ ਥੋੜ੍ਹਾ ਸੁੱਤਿਆ ਹੈ ਐਂ ਸੁਸਤੀ ਦੀ ਬਹੁਤ ਅੱਜ ਥੋੜ੍ਹੀ ਠੰਡਾ ਮੌਸਮ ਹੈ ਤਾਂ ਅੱਜ ਸ਼ੁੱਕਰਵਾਰ ਹੋਈ ਆ ਤਾਂ ਮੈਂ ਹੁਣ 3 ਦਿਨਾਂ ਦਾ ਇਕੱਠੇ ਬਲੋਗ ਪਾਉਣਾ ਹੈ ਮਤਲਬ ਇਹ ਕਿ 2 ਦਿਨਾਂ ਮੈਂ ਪਹਿਲਾਂ ਵੱਜ ਚੁੱਕਿਆ ਤਾਂ 3 ਦਿਨਾਂ ਇਕੱਠਾ ਪਾਉਣਾ ਫਿਰ ਸਨਿਚਰ ਤਵਾਰ ਇਹਦਾ ਇਕੱਠਾ ਕਰਨਾ ਸਾਫਤਾ ਤਾਂ ਦੇਖਦੇ ਨੇ ਫਿਰ ਕਿਆ ਬਣਦੀ ਇਹ ਗੱਲ ਬ੍ਰੇਕਫਾਸਟ ਵਗੈਰਾ ਬਣਾਉਣ ਦੀ ਕੋਸ਼ਿਸ਼ ਕਰਦੇ ਨਾ ਕੰਨੇ ਫਿਰ ਮਿਲਦੇ ਨਾ ਥੋੜ੍ਹੇ ਟਾਈਮੇ ਬਾਅਦ ਕੰਨੇ ਅੱਜ ਕੱਲ੍ਹ ਵਿਚਾਰ ਮੇਰੇ ਵਾਸਤੇ ਹੀ ਹੈ ਕਿ ਦੁੱਗੇ ਦੇਖੀਗਾ ਆਪਣਾ ਆਪ ਮਤਲਾ ਠੀਕ ਹੈ ਸਿੰਪਲ ਜਿਹੀ ਗੱਲ ਹੈ ਕਿ ਆਹਾਂ ਕਈ ਵਾਰ ਸੋਚਦੇ ਕਿ ਉਹਦੇ ਵੱਲ ਬਹੁਤ ਕੁਛ ਹੈ ਇਹ ਪੈਸੇ ਨੇ ਜ਼ਿਆਦਾ ਠੀਕ ਹੈ ਜਾਂ ਕੁਛ ਵੀ ਹੈ ਤਾਂ ਉਹਦੇ ਦੇਖੀਗਾ ਆਪਣਾ ਆਪ ਕਿਉਂ ਚਲਾਉਣਾ ਮਤਲਬ ਤੁਹਾਡੇ ਵੱਲ ਕਿਆ ਚੀਜ਼ ਹੈ ਠੀਕ ਹੈ ਤੁਸੀਂ ਉਹਦੇ ਉੱਪਰ ਹੀ ਵਿਸ਼ਵਾਸ ਕਰਾਂ ਕਰਨਾ ਉਹੀ ਬੈਟਰ ਹੈ ਮਤਲਬ ਤੁਹਾਡੇ ਵਾਸਤੇ ਉਹੀ ਠੀਕ ਹੈ ਜਿਹੜਾ ਭਗਵਾਨ ਨੇ ਦਿੱਤੇ ਆ ਬਸ ਐਫਰਟ ਕਰਦੇ ਰਹੇ ਆ ਬਸ ਇਹ ਬੋਲਣਾ ਚਾਹੁੰਦਾ ਮੈਂ ਬਾਕੀ ਮਿਲਦੇ ਨਾ ਥੋੜ੍ਹੀ ਦੇਰ ਬਾਅਦ। ਗੁੱਡ ਮੋਰਨਿੰਗ ਦੋਸਤੋ ਤਾਂ ਅੱਜ ਜਿਹੜੀ ਹੈ 12 ਜੂਨ ਹੋਈ ਹੈ ਕੰਨੇ ਰਾਤੀ ਬੜੀ ਵਧੀਆ ਨੀਂਦ ਪਈ ਠੀਕ ਹੈ ਵਰਖਾ ਹੋਈ ਹੈ ਤਾਂ ਮੌਸਮ ਠੰਡਾ ਹੋਈ ਆ ਕੰਨੇ ਤਾਂ ਮਹਿਲ 'ਤੇ ਸੁੱਤੇ ਹੀ ਆ ਅੱਜ ਥੋੜ੍ਹਾ ਉੱਠਣੇ ਲੇਟ ਹੋਈ ਆ ਲਗਭਗ 6:30 ਹੋਈ ਆ ਅੱਜ ਤਾਂ
ਚਲਦੇ ਭਾਈ ਥੋੜ੍ਹਾ ਫਰੈਸ਼ ਫਰੁਸ਼ ਹੋਈ ਜੇ ਫਿਰ ਕਰ ਦੇਣ ਆਪਣਾ ਅਗਲਾ ਕੰਮ ਕਾਰ। ਅੱਜ ਛੁੱਟੀ ਵੀ ਹੈ ਨਾ ਤਾਂ ਥੋੜ੍ਹਾ ਲੇਟ ਉੱਠਣੇ ਮਨ ਕੀਤਾ। ਚਲੋ ਫਿਰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਤਾਂ ਮਿੱਤਰੋ ਅੱਜ ਆਹ ਆਪਣੀ ਹੁਣ ਕਟਿੰਗ ਕਰਨ ਲੱਗੇ ਨਾ, ਠੀਕ ਹੈ, ਤਾਂ ਬੜੇ ਘੋਰੇ ਆਈਏ ਨਾ, ਤਾਂ ਦੇਖਦੇ ਹੁਣ ਕਿਆ ਬਣਦਾ ਸਾਡਾ, ਸਟਾਰਟ ਕਰਦੇ ਹਾਂ ਫਿਰ। ਤਾਂ ਦੋਸਤੋ ਕਟਿੰਗ ਕਰੀ ਕਰੇ ਇੰਨਾ ਲੱਗਾ ਤਾਂ ਪਏ ਜਿਵੇਂ ਅੰਡਾ ਹੁੰਦਾ, ਤਾਂ ਪਤਾ ਨਹੀਂ ਕਿਤੇ ਹੋਈ ਹੈ, ਵਾਲ ਵੀ ਬੜੇ ਚਿੱਟੇ ਹੋਈ ਹੈ, ਬੁੱਢੇ ਹੋਈ ਹੋਣਾ ਹਾਂ, ਤਾਂ ਮਹਿੰਦੀ ਮੁੰਦੀ ਲੈ ਲੈਂਗੇ। ਤਾਂ ਮਿਲਦੇ ਹਾਂ ਤੁਹਾਡੇ ਨਾਲ, ਇਹ ਮੱਖੀ ਜਿਹੜੀ ਇਹ ਰਹਿੰਦੀ ਮੇਰੇ ਕਮਰੇ 'ਚ ਹੀ, ਇਹ ਭਾਂਡੇ ਧੋਤੇ ਜਾਇ ਕੇ ਭਾਂਡੇ ਧੋਤੇ ਇਹਨਾਂ ਦਿਨ, ਤਾਂ ਮੈਂ ਅਗਲਾ ਭਾਂਡੇ ਧੋਤੇ, ਤਾਂ ਠੀਕ ਹੈ ਜਿਹੜਾ ਹੋਇਆ ਠੀਕ ਹੈ, ਥੋੜ੍ਹੀ ਦੇਰ ਰੈਸਟ ਕਰਦੇ ਨਾ, ਠੀਕ ਹੈ। ਤਿੰਨ ਦਿਨ ਬਲੌਗ ਪਾਇਆ ਨਹੀਂ ਮੈਂ, ਹੁਣ ਅੱਜ ਸ਼ਨੀਵਾਰ ਹੈ, ਅੱਜ ਮੈਂ ਐਡਿਟ ਕਰਨਾ, ਕੱਲ੍ਹ ਤੁਹਾਡੇ ਪੱਕਾ ਬਲੌਗ ਆਉਣਾ ਹੈ, ਠੀਕ ਹੈ, ਤਾਂ ਤੁਹਾਂ ਵੀਡੀਓ ਨਾ ਬਣੀ ਰਿਹਾ। ਕਹਿੰਦਾ ਕੂਲਰੇ ਮੈਂ ਸਵੇਰਾ ਦਾ ਤਾਂ ਨਹੀਂ ਬਣਾਇਆ ਪਾਇਆ, ਮੈਂ ਮਾਰਕੀਟ ਵੀ ਗਿਆ ਅੱਜ ਕੂਲਰ ਲਈ, ਕੂਲਰ ਮੋਟਰ ਲੈ ਕੇ ਗਿਆ ਹਾਂ, ਠੀਕ ਹੈ। ਐਕਚੁਅਲ 'ਚ ਕਿਹਾ ਹੈ ਕਿ ਪਿਛਲੀ ਮਤਲਬ ਕੂਲਰ 'ਚ ਦਿੱਕਤ ਕਿਆ ਨਿਕਲੀ ਕਿ ਵਿੱਚ ਪਾਣੀ ਚਲੀ ਗਿਆ ਮੋਟਰ, ਚੱਲ ਧੋਤਾ ਮੈਂ, ਤਾਂ ਮੋਟਰ ਖਰਾਬ ਨਹੀਂ, ਫਿਰ ਬੋਲਿਆ ਕਿ ਵਾਇੰਡਿੰਗ ਚੇਂਜ ਹੋਣੀ ਹੈ ਪੂਰੀ, ਉਹਦੀ ਮੈਂ ਛੱਡੀ ਗਈ ਹੈ, ਕੱਲ੍ਹ ਸੋਮਵਾਰ ਲਾਉਣੀ ਹੈ ਮੋਟਰ, ਕੱਲ੍ਹ ਉਹ ਤੱਕ ਮੈਂ ਕੂਲਰ ਧੋਈਤਾ ਹੈ। ਕਹਿੰਦਾ ਮਾਰਕੀਟ ਦੀ ਵੀਡੀਓ ਤਾਂ ਨਹੀਂ ਬਣਾ ਸਕਿਆ, ਮੇਰਾ ਚਾਰਜਰ ਜਿਹੜਾ ਨਾ, ਠੀਕ ਹੈ, ਬੈਟਰੀ ਜਿਹੜੀ ਸੀ 3% ਹੀ ਰਹੀ ਹੋ, ਤਾਂ ਮੈਂ ਬਣਾ ਨਹੀਂ ਸਕਿਆ, ਤਾਂ ਮੈਂ ਸੋਚਿਆ ਤੁਹਾਨੂੰ ਦੱਸਿੰਦਾ ਹੈ। ਤਾਂ ਅੱਜ ਕੱਲ੍ਹ ਦਿਨ ਵੀ ਕੁਛ ਇੰਨੇ ਖਾਸ ਨਹੀਂ ਰਿਹਾ, ਸਵੇਰੇ ਉੱਠੇ ਕਹਿੰਦਾ ਕੂਲਰ ਵਿੱਚ ਲੱਗ ਰਿਹਾ ਅੱਜ, ਤਾਂ ਥੋੜ੍ਹਾ ਠੀਕ ਹੈ, ਰੋਟੀ ਖਾ ਲਈ ਹੈ ਮੈਂ, ਤਾਂ ਹੁਣ ਥੋੜ੍ਹਾ ਨਿੰਬੂ ਪਾਣੀ ਪੀਣਾ ਥੋੜ੍ਹੀ ਦੇਰ 'ਚ, ਤਾਂ ਮਿਲ ਗਏ ਫਿਰ ਚੱਲ ਥੋੜ੍ਹੀ ਦੇਰ ਬਾਅਦ। ਅੱਜ ਇਹ ਵੀਡੀਓ ਕਲੋਜ਼ ਕਰਨੀ ਹੈ, ਤੀਜਾ ਦਿਨ ਚੱਲ ਪਿਆ ਅੱਜ, ਤਾਂ ਮਿਲਦੇ ਨੇ ਫਿਰ, ਠੀਕ ਹੈ, ਤਦ ਤੱਕ ਬਾਏ ਬਾਏ। ਤਾਂ ਦੋਸਤੋ ਬਾਲਾ ਕੱਟਣੇ ਹੀ ਖੁਸ਼ੀ ਹੈ, ਜਹਾਂ ਲਿਆਏ ਜਲੇਬੀਆਂ, ਇਹ ਹੈ ਮੇਰੀ ਨਈ ਦੋਸਤ ਚਮੇਲੀ, ਠੀਕ ਹੈ, ਇਹਨਾਂ ਮੈਂ ਹੈ ਘਰ ਦਿੱਤੇ ਰੈਂਟੇ ਪਰ, ਇਹ ਵਾਲਾ ਇਹ ਪੂਰੀ ਖਿੜਕੀ ਰੈਂਟੇ ਪਰ ਦਿੱਤੀ ਹੋ ਹੈ, ਠੀਕ ਹੈ, 100 ਰੁਪਈਆ ਮਹੀਨਾ, ਠੀਕ ਹੈ, ਮੀਂਗਣਾ ਮੂੰਗਣਾ ਕਰੀਂਦੀ ਹੈ, ਠੀਕ ਹੈ, ਆਪੀ ਸਾਫ਼ ਕਰੀਂਦੀ ਹੈ, ਖਾਈ ਵੀ ਲੈਂਦੀ ਹੈ, ਤਾਂ ਇਹ ਘਰ ਮੈਂ ਦਿੱਤੇ ਹੈ, ਤਾਂ ਇਤਨੀ ਖਿੜਕੀ ਜਿਹੜੀ ਹੈ ਇਹਦਾ ਘਰ ਹੀ ਹੈ, ਤਾਂ ਠੀਕ ਹੈ, ਕਿਆ ਹਾਲ ਚਾਲ ਤੇਰੇ, ਠੀਕ ਹੈ। ਤਾਂ ਦੋਸਤੋ ਰੋਟੀ ਰੋਟੀ ਖਾ ਕੇ ਹੋਈ ਨਾ ਵਿਹਲੇ, ਤਾਂ ਹੁਣ ਹੈ ਇਸ ਬਲੌਗ ਆ ਐਂਡ ਕਰਨ ਆ ਦਿਨ, ਤਾਂ ਦਿਨ ਬੋਲੀ ਲਿਆ ਟਾਈਮ ਬੋਲੀ ਲਿਆ ਇੱਕ ਹੀ ਗੱਲ ਹੈ, ਤਾਂ ਕਰਦੇ ਨੇ ਫਿਰ ਇਸ ਬਲੌਗ ਅੱਜ ਐਂਡ। ਕਹਿੰਦਾ ਜੋਕ ਤਾਂ ਤੁਹਾਨੂੰ ਦੱਸਾਂ ਹੁਣ ਦੁੱਸਾ ਹੀ ਹੈ, ਠੀਕ ਹੈ, ਜੋਕ ਹੀ ਇੱਕ ਵਿਗਾੜਦੇ, ਤਾਂ ਸੀਲੇ ਜਿੰਨਾ ਸੁਣਾ ਹੈ, ਤਾਂ ਮਿਲਦੇ ਨੇ ਫਿਰ ਕੱਲ੍ਹ, ਕਹਿੰਦੇ ਕੱਲ੍ਹ ਤੱਕ ਫਿਰ ਧਿਆਨ ਰੱਖਣੇ ਸਾਰੇ ਆਪਣਾ, ਕਰੋਨਾ ਹਾਲ ਤੀ ਖਤਮ ਨਹੀਂ ਹੋਇਆ ਹੈ, ਠੀਕ ਹੈ, ਤਾਂ ਜ਼ਿਆਦਾ ਜਿਹਨੇ ਲੁੱਕ ਲੱਗੀ ਹੁੰਦੀ ਨਾ ਵੀ ਘਰ ਦੇ ਬਾਹਰ ਨਿਕਲੇ, ਸਹਿ ਘਰੇ ਹੀ ਰਹਿਣ, ਠੀਕ ਹੈ, ਤਾਂ ਚਲਦੇ ਫਿਰ ਮਿਲਦੇ ਨੇ, ਚਲੋ ਤੱਕ ਤੁਹਾਨੂੰ ਧਿਆਨ ਰੱਖ ਆਪਣਾ, ਬਾਏ ਬਾਏ, ਸ਼ਬਾ ਖੈਰ, ਜੈ ਹੋ।